ਸ਼ੰਕਰ ਕਠਾਰੀਏ ਨੇ ਜਾਣੀ ਕਿ ਘੰਟਾ ਘਰ ਚੌਂਕ ਦੇ ਵਿੱਚ ਖੜ ਕੇ ਇੱਟਾਂ ਰੋੜੇ ਪਹਿਲਾਂ ਹੀ ਰੱਖੇ ਹੋਏ ਸੀ, ਤਾਂ ਅੰਨੀ ਗੋਲੀ ਉੱਥੇ ਚੱਲੀ ਹੈ, 12 ਬੋਰ 315 ਦੇ ਫਾਇਰ ਹੋਏ ਆ। ਕਿੰਨਾ ਵੱਲੋਂ ਚਲਾਏ ਗਏ ਇਹ ਸ਼ੰਕਰ ਕਠਾਰੀਏ ਵੱਲੋਂ? ਆਦਮੀ ਪਾਰਟੀ ਨੇ ਖੁੱਲ੍ਹ ਕੇ ਨੰਗਾ ਨਾਚ ਨੱਚਿਆ ਜੀ, ਕਿਉਂਕਿ ਰੋਕ ਤਾਂ ਸਾਨੂੰ ਤਾਂ ਹੀ ਸੀ ਇਹ ਨਾ ਕਾਗਜ਼ ਭਰਨ, ਕਿਉਂਕਿ ਉਹਨਾਂ ਪੈਸਾ ਲੈ ਕੇ ਖਾਧਾ ਲੋਕਾਂ ਤੋਂ ਸ਼ਰੇਆਮ। ਸਾਨੂੰ ਡਿਪਟੀ ਸਾਹਿਬ ਮਰਾਉਣ ਵਾਸਤੇ ਨਾਲ ਲੈ ਕੇ ਗਏ ਸੀ, ਪੁਲਿਸ ਨਾਲ ਲੈ ਕੇ ਗਈ ਸਾਨੂੰ, ਪੁਲਿਸ ਸਾਨੂੰ ਨਾਲ ਲੈ ਕੇ ਗਈ, ਅਸੀਂ ਤੁਹਾਡੇ ਕਾਗਜ਼ ਦਾਖਲ ਕਰਾਉਣੇ ਆ, ਔਰ ਖੁਦ ਪੁਲਿਸ ਸਾਡੇ ਬੰਦਿਆਂ ਵੱਲੋਂ ਫਾਇਰਿੰਗ ਕਰ ਰਹੀ ਆ। ਇਹ ਜੋ ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਅਸੀਂ ਫਾਈਲਾਂ ਜਮ੍ਹਾਂ ਕਰਾਵਾਂਗੇ, ਇਹਨਾਂ ਨੇ ਸਾਡੀਆਂ ਤਾਂ ਕੀ ਕਰਾਉਣੀਆਂ ਸੀ, ਅਕਾਲੀ ਜਾਂ ਕਾਂਗਰਸ ਦੀਆਂ? ਇਹਨਾਂ ਨੇ ਆਪਣੇ ਬੰਦਿਆਂ ਨੂੰ ਹੀ ਧੱਕੇ ਮਾਰ ਕੇ ਬਾਹਰ ਕੱਢਿਆ। ਪੁਲਿਸਾਂ ਨੇ ਉਹਨਾਂ ਦੀ ਮਦਦ ਕੀਤੀ ਅਤੇ ਸਾਡੇ ਬੰਦਿਆਂ ਦੇ ਡਾਂਗਾਂ ਵਿੱਚ ਚਲਾਈਆਂ, ਮੇਰੇ ਖੁਦ ਡਾਂਗ ਵੱਜੀ ਅਤੇ ਪੁਲਿਸ ਵਾਲੇ ਸਗੋਂ ਸਾਡੇ ਵੱਲ ਨੂੰ ਕਰਕੇ ਫਾਇਰ ਚਲਾਉਂਦੇ ਸੀ ਅਤੇ ਮੇਰੇ ਡਾਂਗ ਵੀ SP ਨੇ ਮਾਰੀ ਆ। ਉਹਦੇ ਇੱਟਾਂ ਇੱਟਾਂ ਰੋਡਾਂ 'ਤੇ ਜ਼ਿਆਦਾ ਬਰਸਾਤ ਹੋਈ, ਇੱਕ ਛਰਲਾ ਵੀ ਲੱਗਾ ਹੁੰਦੇ, ਹਾਂਜੀ, ਕਿਉਂਕਿ ਉਹਨੂੰ ਜਾਨੋਂ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਵੋਟਾਂ ਪਵਾਉਣ ਕੋਈ ਨਹੀਂ ਜਿੱਤਦਾ, ਹੁਣ ਤਾਂ ਬਿਲਕੁਲ ਨਹੀਂ ਜਿੱਤਦੇ, ਕਿਉਂਕਿ ਸਾਰਿਆਂ ਨੇ ਰੂਪ ਦੇਖ ਲਿਆ ਹੋਇਆ ਉਹਨਾਂ ਦਾ। ਪੈਸੇ ਤੱਕ ਸੀਗੇ ਸੀਮਤ, ਹੋਰ ਉਹਨਾਂ ਨੂੰ ਕੁਛ ਨਹੀਂ ਚਾਹੀਦਾ। ਜਿਹੜਾ ਪੈਸੇ ਦੇ ਰਿਹਾ, ਜੇ ਤੁਸੀਂ 24 ਦੇ ਰਹੇ ਹੋ, ਦੂਜਾ 26 ਦੇ ਰਿਹਾ, ਉਹ ਕਹਿੰਦਾ ਆ ਜਾ ਤੂੰ ਅੰਦਰ ਆ, ਬਾਕੀ ਸਾਰੇ ਬਾਅਦ ਚ। ਲੋਕ ਵਾਈ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ, ਇਸ ਵਕਤ ਅਸੀਂ ਜ਼ੀਰਾ ਵਿਖੇ ਖੜ੍ਹੇ ਹਾਂ। ਅੱਜ ਜ਼ੀਰਾ ਵਿਖੇ ਜਿਹੜੀ ਘਟਨਾ ਵਾਪਰੀ ਹੈ, ਸਰਪੰਚ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਜਿਹੜੇ ਵਰਕਰ ਭਿੜੇ ਆ। ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਦਿਖਾ ਦਿੰਦੇ ਹਾਂ, ਜਿਹੜਾ ਇਕੱਠ ਹੈ ਲੋਕਾਂ ਦਾ, ਵੱਖੋ ਵੱਖ ਪਾਰਟੀ ਦੇ ਜਿਹੜੇ ਵਰਕਰ ਨੇ, ਇੱਥੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਰਕਰ ਨੇ। ਹੱਥਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਭਗ ਹਰ ਇੱਕ ਆਦਮੀ ਦੇ ਕੋਲ ਜਿਹੜੀਆਂ ਡਾਂਗਾਂ ਫੜੀਆਂ ਹੋਈਆਂ ਨੇ, ਸੋਟੀਆਂ ਫੜੀਆਂ ਹੋਈਆਂ ਨੇ। ਅੱਜ ਉੱਥੇ ਪੂਰਾ ਮਾਹੌਲ ਜਿਹੜਾ ਝੜਪ ਹੋਈ ਆ, ਗੱਲਬਾਤ ਇੱਥੇ ਲੋਕਾਂ ਦੇ ਨਾਲ ਕਰ ਲੈਂਦੇ ਹਾਂ ਕਿ ਉੱਥੇ ਵਾਪਰਿਆ ਕੀ ਸੀਗਾ ਪੂਰਾ। ਅੰਕਲ ਜੀ, ਕੀ ਘਟਨਾ ਕੀ ਵਾਪਰੀ ਜੀ ਅੱਜ ਉੱਥੇ? ਘਟਨਾ ਜੀ, ਇਹ ਆਮ ਪਾਰਟੀ ਵਾਲੇ ਪੈ ਗਏ ਆ ਕੁਲਵੀਰ ਸਿੰਘ ਜੀਰਾ ਨੂੰ, ਸਾਰਾ ਇੱਟਾ ਰੋੜਾ, ਗੋਲੀ ਵੀ ਚੱਲੀ ਹੈ ਅਤੇ ਬਹੁਤ ਕੁਛ ਇੱਟਾ ਰੋੜਾ ਚੱਲਿਆ। ਸਰਪੰਚੀ ਨੂੰ ਲੈ ਕੇ ਸੀਗਾ? ਸਰਪੰਚੀ ਦੇ ਕਾਗਜ਼ ਭਰਨ ਚੱਲੇ ਸਾਂ ਅਤੇ ਰਾਹ ਜਾਂਦਿਆਂ ਨੂੰ ਪੈ ਗਏ, ਬਸ ਘੇਰ ਲਿਆ। ਅੱਛਾ, ਘੇਰ ਲਿਆ, ਕੀ ਕਹਿੰਦੇ ਘੇਰ ਕੇ? ਬਸ ਕਾਗਜ਼ ਨਹੀਂ ਭਰਨ ਦੇਣਾ, ਇੱਟੇ ਡੇ ਪਏ ਆ, ਕਿਹਨੂੰ ਪੁੱਛਿਆ ਤੁਸੀਂ? ਭਰਨ ਦੇਣਾ ਕਹਿੰਦੇ? ਹਾਂ, ਇੱਟੇ ਰੋੜੇ ਚੱਲਣ ਲੱਗ ਪਏ, ਬਸ ਰੋੜੇ ਚੱਲਣ ਲੱਗ ਗਏ, ਹਾਂਜੀ, ਗੋਲੀ ਚੱਲੀ ਜੀ। ਹਾਂਜੀ, ਬਹੁਤ ਕੁਛ ਆਇਆ ਜੀ, ਬਹੁਤ ਗੱਲਬਾਤ ਕਰ ਲੈਂਦੇ, ਇੱਧਰ ਵੀ ਮੌਜੂਦ ਨੇ। ਬਾਈ ਜੀ, ਕੀ ਘਟਨਾ ਕੀ ਵਾਪਰੀ ਅੱਜ ਇੱਥੇ? ਭਾਅ ਜੀ, ਨਾਮ ਦਾ ਸ਼ੰਕਰ ਕਟਾਰੀਆ ਨੇ ਜੋ ਕਰਾਇਆ ਕਰਤਾ ਧਰਤਾ ਤੁਸੀਂ ਦੇਖੋ, ਠੀਕ ਹੈ, ਕਿਉਂਕਿ ਅਸੀਂ ਰਾਮਦਾਰੀ ਨੇ ਜਾ ਰਹੇ ਸੀ ਇੱਕ ਪੇਪਰ ਭਰਨ ਵਾਸਤੇ, ਸਾਡਾ ਕੋਈ ਮਸਲਾ ਨਹੀਂ ਸੀ ਕਿਸੇ ਨਾਲ, ਨਾ ਲੜਾਈ ਨਾ ਝਗੜਾ ਕਰਨ ਵਾਸਤੇ ਅਸੀਂ ਪੈਦਲ ਜਾ ਰਹੇ ਸਾਂ, ਜਾਣੀ ਕਿ ਸ਼ੰਕਰ ਕਟਾਰੀਆ ਨੇ ਜਾਣੀ ਕਿ ਘੰਟਾ ਘਰ ਚੌਂਕ ਦੇ ਵਿੱਚ ਖੜ ਕੇ ਇੱਟਾਂ ਰੋੜੇ ਪਹਿਲਾਂ ਹੀ ਰੱਖੇ ਹੋਏ ਸੀ, ਤਾਂ ਅਜੇ ਵੀ ਵੇਖੋ ਜਾ ਕੇ ਮੌਕੇ 'ਤੇ ਅਜੇ ਵੀ ਪਏ ਹੋਣਗੇ ਉੱਥੇ, ਠੀਕ ਹੈ। ਅੰਨੀ ਗੋਲੀ ਉੱਥੇ ਚੱਲੀ ਹੈ, 12 ਬੋਰ 315 ਦੇ ਫਾਇਰ ਹੋਏ ਆ। ਕਿੰਨਾ ਵੱਲੋਂ ਚਲਾਏ ਗਏ ਇਹ ਸ਼ੰਕਰ ਕਟਾਰੀਆ ਵੱਲੋਂ? ਆਦਮੀ ਹਾਂ, ਆਦਮੀ ਪਾਰਟੀ ਨੇ ਖੁੱਲ੍ਹ ਕੇ ਨੰਗਾ ਨਾਚ ਨੱਚਿਆ ਜੀ, ਲੇਕਿਨ ਇਹ ਲੋਕ ਚਾਹੁੰਦੇ ਆ ਹਾਂ ਵੀ ਸਾਡੇ ਹੀ ਬਣਨ, ਹੋਰ ਕੋਈ ਆਮ ਬੰਦਾ ਨਾ ਸਰਪੰਚ ਬਣ ਸਕੇ। ਹਰੇਕ ਬੰਦੇ ਨੂੰ ਸੌਲਟੀ ਹੁੰਦੀ ਹੈ, ਹਾਂ ਵੀ ਜਿਹਨੂੰ ਹੱਕ ਕੇ ਵੋਟਾਂ ਖਾਤਰ ਜਿੱਤੇ। ਤੁਹਾਨੂੰ ਕਾਗਜ਼ ਭਰਨ ਤੋਂ ਰੋਕਿਆ ਗਿਆ ਸੀ ਕਾਗਜ਼ ਭਰਨ ਤੋਂ ਸਾਰਿਆਂ ਨੂੰ? ਅਸੀਂ ਭਾਅ ਜੀ, ਨਾ ਤਾਂ ਤੁਹਾਨੂੰ ਆਖੀ ਜਾਣੇ ਨੋਰਮਲ ਗਏ ਸਾਂ, ਅੱਗੋਂ ਇੱਟਾਂ ਰੋੜੇ ਵਰਨ ਲੱਗ ਪਏ, ਹਰੇਕ ਬੰਦਾ ਤੁਹਾਨੂੰ ਜਦੋਂ ਪਤਾ ਨਾ ਆਉਂਦਾ ਜਦੋਂ ਚੱਲ ਪਏ, ਕਿਉਂਕਿ ਰੋਕ ਤਾਂ ਸਾਨੂੰ ਤਾਂ ਹੀ ਸੀ ਇਹ ਨਾ ਕਾਗਜ਼ ਭਰਨ, ਕਿਉਂਕਿ ਉਹਨਾਂ ਪੈਸਾ ਲੈ ਕੇ ਖਾਧਾ ਲੋਕਾਂ ਤੋਂ ਸ਼ਰੇਆਮ। ਪਰ ਇਹ ਤਾਂ ਗੱਲ ਕਰਦੇ ਕਿ ਸਾਡੀ ਪਾਰਟੀ ਧੱਕਾ ਨਹੀਂ ਕਰਦੀ ਕਿਸੇ ਨਾਲ, ਪਹਿਲਾਂ ਵਾਲੇ ਕਰਦੇ ਗੱਲ ਸੁਮਰੀ, ਇਦੋਂ ਵੱਧ ਹੁਣ ਧੱਕਾ ਗਈ, ਅੱਜ ਨੰਗਾ ਨਾਚ ਹੋਇਆ ਹੈ, ਦੇਖੋ ਸਾਰੇ ਬੰਦਿਆਂ ਨੂੰ ਪੁੱਛੋ, ਸਾਰੇ ਬੰਨੇ ਕੈਮਰੇ ਘੁਮਾਓ, ਸਾਰੇ ਬੰਨਿਆਂ ਨੂੰ ਪੁੱਛੋ, ਸਰਕਾਰਾਂ ਆਈਆਂ ਗਈਆਂ, ਕਦੇ ਉਹਨਾਂ ਨੇ ਕੰਮ ਕੀਤਾ ਨਹੀਂ ਕੀਤਾ ਜਿਹੜਾ ਇਹਨੇ ਪਹਿਲੀ ਵਾਰ ਕੀਤਾ। ਹਾਂ, ਜਿਹੜੀ ਕੁਲਵੀਰ ਜੀਰਾ ਦੇ ਸੱਟ ਲੱਗੀ ਹੋਈ ਹੈ ਹੁਣ, ਜਿਹੜੇ ਅੰਦਰ ਕੁਲਵੀਰ ਜੀ ਦੇ ਸੱਟ ਲੱਗੀ ਹੈ, ਛਰਲਾ ਵੀ ਵੱਜਿਆ, ਉਹਦੇ ਇੱਟਾਂ ਇੱਟਾਂ ਰੋੜਾਂ 'ਤੇ ਜ਼ਿਆਦਾ ਬਰਸਾਤ ਹੋਈ, ਇੱਕ ਛਰਲਾ ਵੀ ਲੱਗਾ ਹੁੰਦੇ, ਹਾਂਜੀ, ਕਿਉਂਕਿ ਉਹਨੂੰ ਜਾਨੋਂ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਜਿਹੜੀ ਇਹਨਾਂ 'ਤੇ ਝੱਲ ਗਏ ਆ।
ਗੱਲਬਾਤ ਕਰ ਲੈਂਦੇ ਹਾਂ। ਇਹਨਾਂ ਦਾ ਕਹਿਣਾ ਕਿ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਸ਼ੰਕਰ ਕਟਾਰੀਆ ਦੇ ਵੱਲੋਂ ਲਗਾਤਾਰ ਉੱਥੇ ਬਦਮਾਸ਼ੀ ਕੀਤੀ ਗਈ ਹੈ। ਹੁਣ ਗੱਲਬਾਤ ਹੋਰ ਕਰ ਲੈਂਦੇ ਅਤੇ ਲੋਕ ਹੋਰ ਵੀ ਮੌਜੂਦ ਨੇ। ਕੀ ਹੋਇਆ ਬਈ, ਕੀ ਵਾਪਰਿਆ ਉੱਥੇ? ਕਾਗਜ਼ ਆਪਣੇ ਭਰਨ ਗਏ ਸੀ ਜੀ, ਸਰਪੰਚੀ ਦੇ। ਹਾਂ, ਸਰਪੰਚੀ ਦੇ ਅਤੇ ਅਸੀਂ ਸਾਰੇ ਬੰਦੇ ਯਾਨੀ ਕਿ ਵੀ ਆਪਣਾ ਵੀ ਅਰਮਾਨ ਨਾਲ ਆਪਣੇ ਗਏ ਹਾਂ। ਸਾਡੇ ਆਪਣੇ ਇਹਨਾਂ ਨੇ ਕਿਹਾ ਸੀਗਾ MLA ਸਾਹਿਬ ਨੇ ਕੋਈ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ। ਉਹਨਾਂ ਨੇ ਹੁੱਲੜਬਾਜ਼ੀ ਕੀਤੀ, ਉਹਨਾਂ ਕੋਲ ਟਰਾਲੀਆਂ ਰੋੜਿਆਂ ਦੀਆਂ ਸੀਗੀਆਂ ਭਰੀਆਂ। ਹਾਂ, ਅਤੇ ਪੂਰਾ ਯਾਨੀ ਕਿ ਸਾਡੇ ਕੋਲ ਬੰਦੇ ਜ਼ਖਮੀ ਵੀ ਹੋਏ ਅਤੇ MLA ਸਾਹਿਬ ਦੇ ਵੀ ਇੱਥੇ ਥੋੜ੍ਹੀ ਜਿਹੀ ਲੱਗੀ। ਹਾਂ, ਗੋਲੀਆਂ ਹਾਂ ਉਹਨਾਂ ਨੇ ਸਿੱਧੀਆਂ, ਉਹਨਾਂ ਨੇ ਗੋਲੀਆਂ ਚਲਾਈਆਂ, ਫਾਇਰਿੰਗ ਉਹਨਾਂ ਨੇ ਬਹੁਤ ਕੀਤੀ। ਗੋਲੀਆਂ ਕਿੰਨਾ ਵੱਲੋਂ ਚਲਾਈਆਂ ਗਈਆਂ? ਗੋਲੀਆਂ ਇੱਧਰੋਂ ਆਪਣੇ ਝਾੜੂ ਵਾਲਿਆਂ ਵੱਲੋਂ ਜੀ। ਅੱਛਾ, ਉਹਨਾਂ ਦੇ ਕੋਲੇ ਸੀਗਾ ਬੰਦੂਕ? ਹਾਂਜੀ ਹਾਂਜੀ, ਇੱਕ ਉਹਨਾਂ ਦੀ ਜੀ ਆਪਣੇ। ਅਸੀਂ ਫਾਈਲਾਂ ਭਰਨ ਅਤੇ NOC ਬਾਰੇ ਚੱਲੇ ਸੀ। ਸਾਡੇ ਕਾਫਲੇ 'ਤੇ ਉਹ ਜਿਹੜੇ ਫਾਈਲਾਂ ਭਰ ਜਿਹੜੇ ਸਾਡੇ ਬੰਦਿਆਂ ਦੇ ਗੱਲ ਪਏ, ਉਹਨਾਂ ਕੋਲ ਅਸਲਾ ਸੀ, ਉਹਨਾਂ ਕੋਲ ਇੱਟਾਂ ਰੋੜਿਆਂ ਦਾ ਪਹਿਲਾਂ ਇੰਤਜ਼ਾਮ ਕੀਤਾ ਸੀ। ਪੁਲਿਸਾਂ ਨੇ ਉਹਨਾਂ ਦੀ ਮਦਦ ਕੀਤੀ ਅਤੇ ਸਾਡੇ ਬੰਦਿਆਂ ਦੇ ਡਾਂਗਾਂ ਵੀ ਚਲਾਈਆਂ। ਮੇਰੇ ਖੁਦ ਡਾਂਗ ਵੱਜੀ ਆ, ਸੇਵਕ, ਹਾਂ ਸੇਵਕ ਸਿੰਘ ਮੇਰਾ ਨਾਮ ਆ, SP ਨੇ ਮਾਰੀ ਮੇਰੇ ਡਾਂਗ ਇੱਥੇ ਪੱਟ 'ਤੇ। ਅੱਛਾ, ਪੁਲਿਸ ਵੱਲੋਂ ਵੀ ਤੁਹਾਨੂੰ ਕੁੱਟਿਆ ਗਿਆ? ਹਾਂ, ਪੁਲਿਸ ਵੱਲੋਂ ਵੀ ਸਾਨੂੰ ਕੁੱਟਿਆ ਗਿਆ, ਪੁਲਿਸ ਉਹਨਾਂ ਦੀ ਮਦਦ ਕਰਦੀ ਸੀ। ਹਾਂਜੀ ਬਾਬੂ, ਇਹ ਤਾਂ ਗੱਲ ਕਰਦੇ ਕਿ ਸਾਡੀ ਪਾਰਟੀ ਧੱਕਾ ਨਹੀਂ ਕਰਦੀ, ਜਿਹੜਾ ਚੁਣਾਵ ਆ ਚੰਗੀ ਤਰ੍ਹਾਂ ਹੋਊਗਾ, ਸਹੀ ਤਰੀਕੇ? ਹਾਂ ਹਾਂਜੀ, ਚੁਣਾਵ ਸਹੀ ਤਰ੍ਹਾਂ ਤਰ੍ਹਾਂ ਹੋਣੇ, ਜਿਹੜਾ ਮਰਜ਼ੀ ਜਿੱਤ, ਜਿਹੜੀ ਮਰਜ਼ੀ ਮਰਜ਼ੀ ਜਿੱਤ, ਅਕਾਲੀ ਜਿੱਤ ਜਾਣ, ਆਮ ਜਿੱਤ ਜੇ, ਕਾਂਗਰਸ ਜਿੱਤ ਜੇ, ਕੋਈ ਜਿੱਤ ਜੇ, ਚੁਣਾਵ ਸਿੱਧਾ ਹੋਣਾ ਚਾਹੀਦਾ। ਪਰ ਰੋਕਿਆ ਕਿਉਂ ਗਿਆ ਤੁਹਾਨੂੰ, ਫਿਰ ਕੀ ਲੱਗਦਾ? ਰੋਕਿਆ ਗਿਆ ਇਸੇ ਕਰਕੇ ਵੀ ਅਸੀਂ ਆ ਬੰਦੇ ਨਜਾਇਜ਼ ਖਿਲਾਰੇ ਆ, ਇਹਨਾਂ ਨੂੰ ਨਹੀਂ ਸੀ ਬਣ ਦੇਣਾ ਵੀ ਅਸੀਂ ਕਾਂਗਰਸ ਪਾਰਟੀ। ਹਾਂ, ਰੋੜਿਆਂ ਦੀ ਟਰਾਲੀ ਭਰੀ ਸੀ ਅਤੇ ਪੁਲਿਸ ਵਾਲੇ ਸਗੋਂ ਸਾਡੇ ਵੱਲ ਨੂੰ ਕਰਕੇ ਫਾਇਰ ਚਲਾਉਂਦੇ ਸੀ ਅਤੇ ਮੇਰੇ ਡਾਂਗ ਵੀ SP ਨੇ ਮਾਰੀ ਆ। ਠੀਕ ਹੈ, ਹਾਂਜੀ, ਸੇਵਕ ਸਿੰਘ ਮੇਰਾ ਨਾਮ ਆ, ਜਦੋਂ ਮਰਜ਼ੀ ਮੇਰੇ ਕੋਲ ਘੁਆਲਿਆ ਜੋ। ਹਾਂਜੀ, ਜ਼ਖਮੀ ਬੰਦੇ ਹੋਏ ਸਾਰੇ ਕਾਂਗਰਸ ਪਾਰਟੀ ਦੇ ਹੋਏ? ਕਾਂਗਰਸ ਪਾਰਟੀ ਦੇ, ਜਦੋਂ ਰੋੜੇ ਸਾਡੇ ਦੇ ਚਲਾਏ ਆ, ਕਾਂਗਰਸ ਪਾਰਟੀ ਦੇ ਚਲਾਏ ਆ। ਬਿਨਾਂ ਗੱਲੋਂ ਕੋਈ ਗੱਲਬਾਤ ਪਹਿਲਾਂ ਸ਼ੁਰੂਆਤ ਨਹੀਂ? ਕੋਈ ਵੀ ਨਹੀਂ, ਉਹਨਾਂ ਨੇ ਰੋਲੇ ਚਲਾਉਣੇ ਸ਼ੁਰੂ ਕਰਦੇ ਜਦੋਂ ਚੌਂਕ ਨੂੰ ਨਿਕਲ ਚੱਲੇ ਹਾਂ। ਹਾਂ, ਜਦੋਂ ਅਸੀਂ ਆਪਣਾ ਉਹ ਸਕੂਲ 'ਚ ਜਿੱਥੇ ਫਾਈਲਾਂ ਭਰਨ ਦਾ ਇੰਤਜ਼ਾਮ ਕੀਤਾ ਸੀ, ਉੱਥੇ ਵੀ ਬੰਦੇ ਬਿਠਾਏ ਸੀ ਉਹਨਾਂ ਨੇ, ਅਤੇ ਆਸੇ ਪਾਸੇ ਤੇ ਗਾਂ ਬਿਲਡਿੰਗਾਂ ਦੇ ਵੀ ਬੰਦੇ ਖੜ੍ਹੇ ਸੀ, ਰੋਲੇ ਵੀ ਚਲਾਉਂਦੇ, ਗੋਲੀਆਂ ਵੀ ਚਲਾਉਂਦੇ ਸੀ। ਗੱਡੀਆਂ ਭੰਨੀਆਂ ਗਈਆਂ, ਹਾਂ, ਗੱਡੀਆਂ ਦਾ ਵੀ ਨੁਕਸਾਨ ਹੋਇਆ। ਹਾਂਜੀ, ਉਹਨਾਂ ਨੇ ਕੁਝ ਕਹਿੰਦੇ ਹੋਣਗੇ, ਅੱਗੇ ਕੁਝ ਕਿਹਾ ਵੀ ਹੋਊਗਾ, ਕਾਗਜ਼ ਨਹੀਂ ਭਰਨ ਦੇਣਗੇ, ਕੀ ਨਹੀਂ ਕਰਨ ਦੇਣਾ ਤੁਹਾਨੂੰ? ਉਹ ਬੜਕਾਂ ਵੀ ਮਾਰਦੇ ਸਾਨੂੰ ਵੇਖ ਕੇ ਵੀ ਕਾਗਜ਼ ਤੁਹਾਡੇ ਨਹੀਂ ਮਿਲਦੇ, ਗਾਲੀ ਗਲੋਚ ਕੱਢਦੇ ਸਾਨੂੰ। ਹਾਂਜੀ, ਸਾਡੇ MLA ਨੇ ਵੀ ਗਾਲੀ ਗਲੋਚ ਕੱਢਦੇ, ਸਾਨੂੰ ਵੀ ਕੱਢਦੇ ਵਰਕਰਾਂ ਨੂੰ। ਹਾਂਜੀ, ਅਸੀਂ ਕਾਂਗਰਸ ਦੇ ਵਰਕਰ ਹਾਂ, ਸਾਨੂੰ ਵੀ ਗਾਲਾਂ ਕੱਢਦੇ ਸੀ। ਪਰ ਸਰਕਾਰ ਤਾਂ ਕਹਿੰਦੀ ਕਿ ਪਹਿਲਾਂ ਵਾਲੇ ਬਹੁਤ ਧੱਕਾ ਕਰਦੇ ਸੀ, ਅਸੀਂ ਨਹੀਂ ਧੱਕਾ ਕਰਦੇ ਇਹੋ ਜਿਹਾ? ਅਤੇ ਉਹ ਜੇ ਨਹੀਂ ਧੱਕਾ ਕਰਦੇ ਸੀ ਤਾਂ ਇਹਨਾਂ ਨੂੰ ਬਣਾਇਆ ਆਪਣਾ 92 ਸੀਟਾਂ ਦਿੱਤੀਆਂ, ਜੇ ਉਹ ਧੱਕਾ ਕਰਦੇ ਤਾਂ ਇਹ ਹੁਣ ਕਿਉਂ ਕਰਦੇ ਆ? ਲੋਕਾਂ ਨੇ ਤਾਂ ਹੀ ਇਸ ਕਰਕੇ ਹੀ ਬਣਾਇਆ ਨੇ ਇਹਨਾਂ ਨੂੰ, ਬਈ ਜੇ ਅਕਾਲੀ ਧੱਕਾ ਕਰਦੇ ਸੀ ਜਾਂ ਕਾਂਗਰਸ ਕਰਦੀ ਸੀ, ਇਹਨਾਂ ਨੂੰ 92 ਸੀਟਾਂ ਦਿੱਤੀਆਂ ਪੰਜਾਬ ਦੇ ਵਿੱਚ, ਇਹ ਕਿਉਂ ਧੱਕਾ ਕਰਨ ਲੱਗੇ ਹੁਣ? ਇਹ ਆਪਦੀ ਸਫਾਈ ਵਿਖਾਉਣ ਵੀ ਅਸੀਂ ਧੱਕਾ ਨਹੀਂ ਕਰਦੇ, ਪਿੰਡਾਂ 'ਚ ਬੰਦੇ ਖੜ੍ਹੇ ਕਰਦੇ ਬਈ ਅਸੀਂ, ਅਤੇ ਲੋਕ ਜਿਹਨੂੰ ਕੋਈ ਵੋਟ, ਲੋਕਤੰਤਰ ਆ, ਜਿਹਨੂੰ ਕੋਈ ਵੋਟ ਪਾਉਂਦਾ ਉਹ ਪਾਵੇ। ਹਾਂਜੀ, ਕਿਹੜਾ ਪਿੰਡ ਹੈ ਜੀ? ਅਸੀਂ ਮੌਜਗੜ੍ਹ। ਤੁਸੀਂ ਕਾਗਜ਼ ਭਰਨੇ ਸੀਗੇ? ਨਹੀਂ, ਅਸੀਂ ਨਾਲ ਹੀ ਹਾਂ, ਨਾਲ ਆਏ ਸੀ। ਹਾਂ, ਗੁੰਡਾਗਰਦੀ ਦਾ ਰਾਜ, ਝਾੜੂ ਵਾਲਾ ਸਰਕਾਰ ਹੈ, ਇਹਨਾਂ ਰਾਬਦਾ ਵੀ ਕਾਗਜ਼ ਨਾ ਭਰਨੇ ਅਤੇ ਸਾਡੇ ਬਿਨਾਂ ਮੁਕਾਬਲਾ ਉਮੀਦਵਾਰ ਬਣ ਜਾ। ਕਾਗਜ਼ ਭਰਨ ਹੁਣ ਤਾਂ ਦਿਨ ਵੀ ਇੱਕ ਹੀ ਰਹਿ ਗਿਆ, ਸ਼ੁੱਕਰਵਾਰ ਤਾਂ ਰਹਿ ਗਿਆ ਇਕੱਲਾ। ਦੇਖੋ, ਕੋਸ਼ਿਸ਼ ਕਰਾਂਗੇ ਭਰਨ ਦੀ, ਆਖਰੀ ਦਮ ਤੱਕ ਲੜਾਂਗੇ। ਸਾਡਾ ਕੰਮ ਹੀ ਲੜਨਾ ਸਾਰੀ ਜ਼ਿੰਦਗੀ, ਅਸੀਂ ਜੀਰਾ ਸਾਹਿਬ ਨਾਲ ਰਿਹਾ, ਜੀਰਾ ਸਾਹਿਬ ਨੇ ਰਹਿਣਾ, ਉਹਦੇ ਨਾਲ ਲੜਦੇ ਰਹਿਣਾ। ਤਾਂ ਗੱਲਬਾਤ ਕੀਤੀ, ਲਗਾਤਾਰ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਟਰਾਲੀਆਂ ਡਲਿਆਂ ਦੀਆਂ ਭਰੀਆਂ ਹੋਈਆਂ ਸੀਗੀਆਂ, ਉਹਨਾਂ ਦੇ ਕੋਲ ਨਜਾਇਜ਼ ਅਸਲਾ ਵੀ ਦੱਸਿਆ ਜਾ ਰਿਹਾ, ਤਾਂ ਇਹ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੇ ਕਿਹਾ ਕਿ ਕੀਤਾ ਗਿਆ ਸਾਰਾ ਕੁਝ। ਹੋਰ ਲੋਕ ਵੀ ਇੱਥੇ ਖੜ੍ਹੇ ਆ ਜਿਹੜੇ ਪਿੰਡਾਂ ਦੇ ਵਿੱਚੋਂ ਕਾਗਜ਼ ਭਰਨੇ ਸੀਗੇ। ਆ ਬਾਈ, ਤੁਹਾਡੇ ਕੀ ਵਜ੍ਹਾ ਜੀ? ਮੇਰੇ ਵੀ ਰੋੜੇ ਵਜੇ ਜਦੋਂ ਚਲਾਏ ਉਹਨਾਂ ਨੇ,
ਮੈਂ ਕੁਲਵੀਰ ਸਿੰਘ ਜੀਰਾ ਜੀ ਦੇ ਬਿਲਕੁਲ ਨਾਲ ਸੀਗਾ ਜਦੋਂ ਉਹਨਾਂ ਰੋੜੇ ਚਲਾਏ ਮੇਰੀ ਲੱਤ ਤੇ ਵੱਜੀ। ਕਾਗਜ਼ ਭਰਨ ਚੱਲੇ ਸੀਗੇ ਬਾਈ ਤੁਸੀਂ ਸਾਰੇ ਜਾਣੇ? ਹਾਂਜੀ ਕਾਗਜ਼ ਭਰਨ ਚੱਲਿਆ ਸੀਗਾ। ਹਾਂਜੀ ਠੀਕ ਹੈ ਤੇ ਇੱਕਦਮ ਰੋੜਿਆ ਕੋਈ ਗੱਲਬਾਤ ਹੋਈ ਪਹਿਲਾਂ? ਹਾਂ ਬਿਲਕੁਲ ਉਧਰੋਂ ਪੁਲਿਸ ਖੜੀ ਸੀਗੀ ਉਹਨਾਂ ਦੇ ਨਾਲ ਉਹ ਟਰਾਲੀ ਆਈ ਆ ਟਰੈਕਟਰ ਟਰਾਲੀ ਉਹਨਾਂ ਦੇ ਕੋਲੋਂ ਕੱਢਿਆ ਉਹਨਾਂ ਨੇ ਅਕਸਰ ਉਹਨਾਂ ਨੂੰ ਪਤਾ ਹੀ ਸੀਗਾ ਵਿੱਚ ਸਾਰਾ ਕੁਝ ਹੈਗਾ ਉਹਨਾਂ ਦੇ ਭਰੀਆਂ ਸੀਗੀਆਂ ਟਰਾਲੀਆਂ ਦੇ ਵਿੱਚ ਉਹਨਾਂ ਰੋੜੇ ਰੱਖੇ ਸੀਗੇ ਇੱਕਦਮ ਉਹਨਾਂ ਨੇ ਵਰਾਉਣੇ ਸ਼ੁਰੂ ਕਰਤੇ ਤੇ ਉਹੀ ਰੋੜੇ ਜਦੋਂ ਕੁਲਵੀਰ ਸਿੰਘ ਜੀਰਾ ਜੀ ਦੇ ਲੱਗਿਆ ਨਾਲ ਹੀ ਉਦੋਂ ਮੇਰੀ ਲੱਤ ਤੇ ਲੱਗ ਗਿਆ। ਬਾਅਦ 'ਚ ਉਹਨਾਂ ਫਾਇਰਿੰਗ ਵੀ ਕੀਤੀ ਹੈ, ਫਾਇਰਿੰਗ ਬਹੁਤ ਕੀਤੀ ਉਹਨਾਂ ਨੇ, ਫਾਇਰਿੰਗ ਵੀ ਕਈਆਂ ਦੇ ਸੁਣਨ 'ਚ ਆ ਰਿਹਾ ਵੀ ਲੱਗੀ ਹੈ ਇੱਕ ਦੋ ਜਣਿਆਂ ਦੇ। ਪਰ ਇਹ ਸਾਰਾ ਕੁਝ ਸਰਪੰਚੀ ਨੂੰ ਲੈ ਕੇ ਹੋਇਆ ਬਾਈ ਸਰ? ਹਾਂ ਬਿਲਕੁਲ ਸਰਪੰਚੀ ਨੂੰ ਲੈ ਕੇ ਹੋਇਆ ਜੀ। ਪਰ ਸਰਕਾਰ ਤਾਂ ਕਹਿੰਦੀ ਹੈ ਕਿ ਸਾਫ਼ ਸੁਥਰੇ ਢੰਗ ਨਾਲ ਹੋਣਗੇ ਚੋਣਾਂ? ਉਹ ਕਿੱਥੇ ਜੀ, ਸਰਕਾਰਾਂ ਦੇ ਸਾਰੇ ਰੂਲ ਵੇਖ ਲਏ ਆਪਾਂ, ਸਾਰੇ ਰੂਪ ਦੇਖ ਲਏ ਆ। ਇਹ ਉਹੀ ਸਰਕਾਰ ਵਾਲੇ ਆ ਜਿਨ੍ਹਾਂ ਲਈ ਸਾਰਾ ਕੁਝ ਕੀਤਾ ਹੈ, ਉਹਨਾਂ ਨੇ ਅੱਗੋਂ ਚਪੇੜਾਂ ਮਾਰਤੀਆਂ ਨੇ। ਤੁਸੀਂ ਸਾਥ ਦਿੱਤਾ ਸੀ ਇਹਨਾਂ ਦਾ ਪਹਿਲਾਂ? ਬਹੁਤ ਸਾਥ ਦਿੱਤਾ ਜੀ ਉਹਨਾਂ ਕੋਲੇ, ਪ੍ਰੂਫ ਪਾਇਆ ਸਾਡੇ ਕੋਲੇ, ਠੀਕ ਹੈ ਨਾ। ਇਹ ਥੋੜ੍ਹੀ ਹੈ ਵੀ ਜਿੱਧਰ ਦੋ ਵੋਟਾਂ ਘੱਟ ਨੇ ਉੱਧਰ ਉਹਨਾਂ ਦਾ ਸਾਥ ਦਿੱਤੀ ਜਾਂਦੇ ਆ, ਜਿੱਧਰ ਸਾਰਾ ਪਿੰਡ ਉਹਨਾਂ ਦਾ ਸਾਥ ਨਹੀਂ ਦੇ ਰਹੀ। ਜੇ ਸਰਕਾਰਾਂ ਵੀ ਵੋਟਾਂ ਦੇ ਦਮ ਤੇ ਜਿੱਤੀਆਂ ਨੇ ਤੇ ਜੇ ਸਰਪੰਚ ਖਿਲਾਰ ਰਹੇ ਨੇ ਤੇ ਵੋਟਾਂ ਦੇ ਦਮ ਤੇ ਜਿਤਾਉਣ, ਨਹੀਂ ਬਿਲਕੁਲ ਨਹੀਂ ਜਿੱਤਣਾ, ਵੋਟਾਂ ਦੇ ਦਮ ਤੇ ਬਿਲਕੁਲ ਨਹੀਂ ਜਿੱਤਣਾ। ਵੋਟਾਂ ਪਵਾਉਣ ਕੋਈ ਨਹੀਂ ਜਿੱਤਦਾ, ਹੁਣ ਤਾਂ ਬਿਲਕੁਲ ਨਹੀਂ ਜਿੱਤਦੇ ਕਿਉਂਕਿ ਸਾਰਿਆਂ ਨੇ ਰੂਪ ਦੇਖ ਲਿਆ ਹੋਇਆ ਉਹਨਾਂ ਦਾ। ਅਸੀਂ ਤਾਂ ਬਹੁਤ ਕੁਛ ਕਰਕੇ ਦੇਖ ਲਿਆ ਉਹਨਾਂ ਲਈ, ਕੁਛ ਨਹੀਂ, ਅੱਗੋਂ ਚਪੇੜਾਂ ਹੀ ਪਈਆਂ ਨੇ। ਆ ਜਿਹੜਾ ਖੂਨ ਆ ਉਹਨਾਂ ਦਾ ਵਹਾਇਆ ਹੀ ਆ। ਇਹ ਤਾਂ ਕਹਿੰਦੇ ਆਮ ਘਰਾਂ ਦੇ ਮੁੰਡੇ ਆ ਸਾਰੇ, ਆਮ ਆਦਮੀ ਪਾਰਟੀ ਆ। ਨਹੀਂ ਕਿੱਥੇ ਜੀ, ਗੁੰਡਾਗਰਦੀ ਆ ਉੱਥੇ, ਚੌਂਕ 'ਚ ਹੁੰਦੇ ਤੁਹਾਨੂੰ ਪਤਾ ਲੱਗਦਾ ਕਿ ਆਮ ਘਰਾਂ ਦਾ ਸੀਗਾ। ਆਮ ਪਾਰਟੀ ਵਾਲਾ ਤਾਂ ਉੱਥੇ ਹੈ ਹੀ ਕੋਈ ਨੀਗਾ ਜੀ, ਆਮ ਪਾਰਟੀ ਵਾਲੇ ਤਾਂ ਜਿਹੜੇ ਆ ਉਹ ਤਾਂ ਆਪਣੀਆਂ ਫਾਈਲਾਂ ਲੈ ਕੇ ਅਤੇ ਕੁਲਵੀਰ ਜੀਰਾ ਦੇ ਪਿੱਛੇ ਫਿਰਦੇ ਨੇ ਕਿ ਸਾਡੀ ਕੋਈ ਫਾਈਲ ਭਰਾ ਦਿਓ। ਠੀਕ ਹੈ, ਜਿਹੜੇ ਬੰਦੇ ਅਕਾਲੀ ਦਲ ਦੇ ਵਿੱਚੋਂ ਗਏ ਜਾਂ ਜਿਹੜੇ ਬੰਦੇ ਕਾਂਗਰਸ ਦੇ ਵਿੱਚੋਂ ਗਏ, ਅੱਜ ਉਹ ਆਮ ਆਦਮੀ ਬਣੇ ਹੋਏ ਉਹਨਾਂ ਦੇ, ਉਹ ਆਮ ਆਦਮੀ ਬਣ ਗਏ, ਉਹ ਉੱਥੇ ਖਾਸ ਬੜੇ ਹੋਏ ਆ ਕਿਉਂਕਿ ਉਹਨਾਂ ਨੇ ਗੁੱਟੀਆਂ ਦਿੱਤੀਆਂ। ਜਿਹੜੇ ਆਮ ਚਾਰੇ ਸੀਗੇ ਉਹਨਾਂ ਕੋਲ ਤਾਂ ਦੇਣ ਨੂੰ ਕੁਛ ਨਹੀਂ ਹੈਗਾ, ਉਹਨਾਂ ਨੂੰ ਤਾਂ ਧੱਕੇ ਮਾਰ ਕੇ ਬਾਹਰ ਕੱਢਤਾ। ਸਰਕਾਰ ਬਣਾਈ, ਉਹਨੇ ਡਾਂਗਾਂ ਪਈਆਂ, ਉਹਨਾਂ ਦੇ ਡਾਂਗਾਂ ਪਈਆਂ, ਉਹ ਆਪਣੀਆਂ ਟਰਾਲੀਆਂ ਭਰ ਕੇ ਲੈ ਕੇ ਆਏ ਉਹਨਾਂ ਨੇ, ਹਾਲਾਂਕਿ ਇੱਥੋਂ ਤੱਕ ਕਿਹਾ ਕਿ ਤੇਰੇ ਪਿੱਛੇ ਅਸੀਂ ਇੰਨਾ ਇੰਨਾ ਫੰਡ ਲਾਇਆ, ਖਰਚਾ ਲਿਆ, ਸਾਡਾ ਪੈਸੇ ਵਾਪਸ ਕਰ। ਦੇਖੋ ਅੱਜ ਤੱਕ ਤੁਸੀਂ ਦੇਖਿਆ ਕਦੇ ਪੰਜਾਬ ਦੇ ਵਿੱਚ ਕਿਸੇ MLA ਨੂੰ ਘੇਰਿਆ ਹੋਵੇ? ਸਾਡੇ ਜ਼ੀਰੇ ਦੇ ਵਿੱਚ MLA ਨੂੰ ਖੁਦ ਘੇਰਿਆ ਗਿਆ ਕਿ ਤੇਰੇ ਇਲੈਕਸ਼ਨ 'ਤੇ ਅਸੀਂ ਇੰਨਾ ਖਰਚਾ ਕੀਤਾ, ਪਿੰਡ ਵਾਲੇ ਨੇ ਇਕੱਠੇ ਹੋ ਕੇ ਸਾਡਾ ਖਰਚਾ ਵਾਪਸ ਕਰ। ਅੱਜ ਅਸੀਂ ਅੱਜ ਦੱਸ ਸਾਡੇ ਜਿਹੜੇ ਆਮ ਵਾਲੇ ਬੰਦੇ ਕਿੱਧਰ ਗਏ? ਅੱਜ ਤੇਰੇ ਜਿਹੜੇ ਪਾਸਿਓ ਆਏ ਸੀ ਉਹ ਤੇਰੇ ਖਾਸ ਹੋ ਗਏ, ਔਰ ਜਿਹੜੇ ਬੰਦੇ ਦੀਆਂ ਦੋ ਵੋਟਾਂ ਉਹਦੇ ਕਾਗਜ਼ ਭਰੇ ਜਾ ਰਹੇ ਨੇ, ਜਿਹੜੇ ਬੰਨੇ ਸਾਰਾ ਪਿੰਡ ਆ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਬਿਲਕੁਲ, ਜਿੰਨੀਆਂ ਫਾਈਲਾਂ ਉਹਨਾਂ ਨੇ ਕਿਹਾ, ਜਿਹੜੇ ਜੋ ਬੰਦੇ ਦੇ ਚਾਰ ਪੰਜ ਬੰਦੇ ਡਿੱਗੇ ਉਹੀ ਬੰਦੇ ਉੱਥੇ ਬੰਨ ਗਏ, ਬਾਕੀ ਸਾਰਾ ਪਿੰਡ ਜਿਹੜਾ ਉਹ ਇੱਕ ਸਾਈਡ 'ਤੇ ਆ। ਉਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਪੈਸਾ ਇਕੱਠਾ ਕਰ ਲਿਆ, ਪੈਸੇ ਤੱਕ ਸੀਗੇ ਸੀਮਤ, ਹੋਰ ਉਹਨਾਂ ਨੂੰ ਕੁਛ ਨਹੀਂ ਚਾਹੀਦਾ। ਜਿਹੜਾ ਪੈਸੇ ਦੇ ਰਿਹਾ, ਜੇ ਤੁਸੀਂ 24 ਦੇ ਰਹੇ ਹੋ, ਦੂਜਾ 26 ਦੇ ਰਿਹਾ, ਉਹ ਕਹਿੰਦਾ ਆ ਜਾ ਤੂੰ ਅੰਦਰ ਆ, ਬਾਕੀ ਸਾਰੇ ਬਾਹਰ ਚਲੋ। ਇੰਨੇ ਸਾਲਾਂ ਦੇ ਵਿੱਚ ਮਤਲਬ ਪਹਿਲਾਂ ਕਦੇ ਆਏ ਡਾਂਗਾਂ ਸੁੱਟੀਆਂ ਡਲੇ ਗੋਲੀਆਂ ਚੱਲੀਆਂ ਜੀ? ਬਿਲਕੁਲ ਨਹੀਂ ਹੋਇਆ ਜੀ। ਇਹ ਕਹਿੰਦੇ ਸੀ ਕੁਲਵੀਰ ਜੀਰਾ ਧੱਕਾ ਕਰਦਾ, ਕੁਲਵੀਰ ਜੀਰਾ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ। ਕੁਲਵੀਰ ਜੀਰਾ ਨੇ ਕਿਹਾ ਸੀ ਪਿੰਡਾਂ ਵਿੱਚ ਜਾਓ, ਪਿੰਡਾਂ ਵਾਲੇ ਆਪਣੀ ਸਹਿਮਤੀ ਕਰਕੇ ਆਓ। ਕੁਲਵੀਰ ਜੀਰਾ ਨੇ ਕਦੇ ਨਹੀਂ ਰੋਕਿਆ ਸੀ ਕਿਸੇ ਨੂੰ ਕਾਗਜ਼ ਭਰਨ ਤੋਂ। ਕੁਲਵੀਰ ਜੀਰਾ ਨੇ ਹਾਂ ਇੰਨੀ ਹੀ ਗੱਲ ਕਹੀ ਸੀ ਵੀ ਤੁਸੀਂ ਆਪਸ ਮੇਂ ਸਹਿਮਤੀ ਕਰ ਲਓ, ਜਿਹੜਾ ਬੰਦਾ ਲੈ ਕੇ ਆਓਗੇ ਮੈਨੂੰ ਮਨਜ਼ੂਰ ਆ। ਪਿੰਡਾਂ ਦੇ ਬੰਦੇ ਆਪਸ ਮੇਂ ਸਹਿਮਤੀ ਕੀਤੀ, ਜਿਹੜੇ ਬੰਦੇ ਨੂੰ ਉਹਨਾਂ ਨੇ ਚਾਹਿਆ ਵੀ ਆਹ ਬੰਦਾ ਓਕੇ ਆ, ਉਹ ਬੰਦਾ ਪਿੰਡਾਂ ਵਾਲੇ ਲੈ ਕੇ ਆਏ। ਕਦੇ ਇਹ ਨਹੀਂ ਸੀ ਕਿਹਾ ਵੀ ਆਇਆ ਬੰਦੇ 'ਤੇ ਗੋਲੀਆਂ ਮਾਰੀਆਂ। ਕਾਗਜ਼ ਭਰਨ ਗਿਆ ਬੰਦਾ ਅਤੇ ਫਿਰ ਪ੍ਰਸ਼ਾਸਨ ਖੁਦ ਸਾਨੂੰ ਨਾਲ ਲਿਜਾ ਕੇ ਕਾਗਜ਼ ਭਰਨ ਵਾਸਤੇ ਕਿ ਤੁਹਾਡੇ ਕਾਗਜ਼ ਭਰਵਾ ਰਹੇ ਹਾਂ। ਪ੍ਰਸ਼ਾਸਨ ਸਾਨੂੰ ਡਿਪਟੀ ਸਾਹਿਬ ਨਾਲ ਲਿਜਾ ਕੇ ਸਾਡੇ 'ਤੇ ਰੋੜਾ, ਉਹਨਾਂ ਨੇ ਚਲਵਾਏ, ਸਾਡੇ 'ਤੇ ਫਾਇਰਿੰਗ ਹੋਈ ਇੱਥੋਂ। ਸਾਨੂੰ ਕਿ ਸਾਨੂੰ ਡਿਪਟੀ ਸਾਹਿਬ ਮਰਾਉਣ ਵਾਸਤੇ ਨਾਲ ਲੈ ਕੇ ਗਏ ਸੀ?
ਪੁਲਿਸ ਨਾਲ ਲੈ ਕੇ ਗਈ ਸਾਨੂੰ, ਪੁਲਿਸ ਸਾਨੂੰ ਨਾਲ ਲੈ ਕੇ ਗਈ, ਅਸੀਂ ਤੁਹਾਡੇ ਕਾਗਜ਼ ਦਾਖਲ ਕਰਾਉਣੇ ਆ। ਔਰ ਅੱਗੋਂ ਜਦੋਂ ਉਹਨਾਂ ਦੇ ਗੁੰਡੇ ਅੱਗੋਂ ਆਏ ਰੋੜਾ, ਉਹਨਾਂ ਨੇ ਪਥਰਾਵ ਸਾਡੇ 'ਤੇ ਕੀਤਾ, ਅੱਗੋਂ ਸਿੱਧੀ ਫਾਇਰਿੰਗ ਕੀਤੀ, ਔਰ ਖੁਦ ਪੁਲਿਸ ਸਾਡੇ ਬੰਦਿਆਂ ਵੱਲੋਂ ਫਾਇਰਿੰਗ ਕਰ ਰਹੀ ਆ। ਸਾਨੂੰ ਸੇਫ ਕਰਨ ਦੀ ਬਜਾਏ ਸਾਨੂੰ ਗੁੰਡੇ ਬਣਾ ਰਹੇ, ਉੱਥੇ ਸਾਡੇ 'ਤੇ ਚਾਰੇ ਪਾਸੋਂ ਘੇਰ ਕੇ ਸਾਡੇ 'ਤੇ ਪਥਰਾਵ ਕੀਤਾ ਗਿਆ, ਫਾਇਰਿੰਗ ਮਾਰਿਆ ਗਿਆ, ਸਾਡੇ ਬੰਦੇ ਅੰਦਰ ਦਾਖਲ ਪਏ ਆ, ਉਹਨਾਂ ਦੇ ਛਰੇ ਲੱਗੇ ਹੋਏ, ਫਾਇਰ ਵੱਜੇ ਉਹਨਾਂ ਦੇ, ਔਰ ਸਾਡੇ MLA ਸਾਹਿਬ ਕੁਲਵੀਰ ਜੀਰਾ ਉਹਨਾਂ 'ਤੇ ਵੀ ਫਾਇਰਿੰਗ ਹੋਈ, ਉਹਨਾਂ ਦੇ ਵੀ ਵੱਜੇ ਹੋਏ ਨੇ, ਉਹ ਵੀ ਕਾਫੀ ਜ਼ਖਮੀ ਹੋਏ ਨੇ। ਸੋ ਸਰਾਸਰ ਧੱਕਾ ਪ੍ਰਸ਼ਾਸਨ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕਰ ਰਿਹਾ। ਇਹ ਜੋ ਭਗਵੰਤ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਅਸੀਂ ਫਾਈਲਾਂ ਜਮ੍ਹਾਂ ਕਰਾਵਾਂਗੇ, ਇਹਨਾਂ ਨੇ ਸਾਡੀਆਂ ਤਾਂ ਕੀ ਕਰਾਉਣੀਆਂ ਸੀ, ਅਕਾਲੀ ਜਾਂ ਕਾਂਗਰਸ ਦੀਆਂ, ਇਹਨਾਂ ਨੇ ਆਪਣੇ ਬੰਦਿਆਂ ਨੂੰ ਹੀ ਧੱਕੇ ਮਾਰ ਕੇ ਬਾਹਰ ਕੱਢਿਆ। ਪੈਸਾ ਪਿਆਰਾ ਹੋ ਗਿਆ, ਪੈਸਾ ਪਿਆਰਾ ਜੀ ਬਿਲਕੁਲ, ਇਹਨਾਂ ਨੂੰ ਪੈਸੇ ਦੇ ਪੈਸਾ ਬਸ ਪੈਸਾ ਪਿਆਰਾ, ਹੋਰ ਕੁਛ ਨਹੀਂ, ਪੈਸਾ ਇਕੱਠਾ ਕਰ ਰਹੇ ਆ ਔਰ ਪੈਸੇ ਦੇ ਨਾਂ 'ਤੇ ਆਪਣੇ ਬੰਦਿਆਂ ਨੂੰ ਹੀ ਬਾਹਰ ਕੱਢ ਰਹੇ ਆ, ਸਿਰਫ ਪੈਸੇ ਵਾਲਾ ਦੇਖ ਰਿਹਾ, ਹੋਰ ਕੁਛ ਨਹੀਂ, ਔਰ ਪੈਸੇ ਵਾਲੇ ਵੀ ਉਹ ਜਿਹੜੇ ਅਕਾਲੀ ਦਲ ਜਾਂ ਕਾਂਗਰਸੀ ਵਾਲੇ, ਹੋਰ ਕੋਈ ਨਹੀਂ। ਕੀ ਲੱਗਦਾ ਕਾਗਜ਼ ਭਰਨ ਦੇਣਗੇ ਇਸ ਤੋਂ ਬਾਅਦ, ਇੱਕ ਦਿਨ ਰਹਿ ਗਿਆ ਸ਼ੁੱਕਰਵਾਰ ਦਾ ਸਿਰਫ? ਦੇਖੋ ਜੀ, ਸਾਡੇ ਬੰਦੇ ਜਿੱਦਾਂ ਫੱਟੜ ਹੋਏ ਅੱਜ, ਅਸੀਂ ਸਾਨੂੰ ਪ੍ਰਸ਼ਾਸਨ ਲੱਗਿਆ ਸੀ ਆਪਣੇ ਭਰੋਸੇ ਵਿੱਚ ਲੈ ਕੇ ਸਾਨੂੰ ਕਿ ਤੁਹਾਡੇ ਕਾਗਜ਼ ਅੱਜ ਦਾਖਲ ਕਰਾਏ ਜਾਣਗੇ, ਔਰ ਕੁਝ ਸਾਡੀਆਂ ਫਾਈਲਾਂ ਅਜੇ ਪ੍ਰੋਪਰ ਭਰੀਆਂ ਨਹੀਂ ਸੀ ਗਈਆਂ, ਅਸੀਂ ਫਾਈਲਾਂ ਭਰ ਰਹੇ ਸੀ ਕਿਉਂਕਿ ਕੱਲ੍ਹ ਵੀ ਸਾਨੂੰ ਫਾਈਲਾਂ ਨਹੀਂ ਭਰਨ ਦਿੱਤੀ ਇਹਨਾਂ ਨੇ। ਅੱਜ ਅਸੀਂ ਚਲੋ ਆਪਣਾ ਕਾਗਜ਼ ਕੁਛ ਭਰ ਰਹੇ ਸੀ, ਅਜੇ ਹੁਣ ਫਿਰ 2 ਦਿਨ ਛੁੱਟੀਆਂ ਨੇ, ਅਸੀਂ ਆਪਣੇ ਕਾਗਜ਼ ਫਿਰ ਤੋਂ ਦੁਬਾਰਾ ਤੋਂ ਫਾਈਲਾਂ ਰੈਡੀ ਕਰਾਂਗੇ। 4 ਤਰੀਕ ਨੂੰ ਲਾਸਟ ਤਰੀਕ ਹੈਗੀ, 4 ਤਰੀਕ, ਜੇ 4 ਤਰੀਕ ਨੂੰ ਅਸੀਂ ਫਿਰ ਕੋਸ਼ਿਸ਼ ਕਰਾਂਗੇ ਭਰਨ ਦੀ, ਔਰ ਫਿਰ ਦੇਖਾਂਗੇ ਫਿਰ ਕੀ ਕਰਦੇ ਨੇ, ਦੁਬਾਰਾ ਤੋਂ ਫਿਰ ਅਸੀਂ 4 ਤਰੀਕ ਨੂੰ ਤਿਆਰੀ ਕਰਕੇ ਆਪਣੀ ਆਵਾਂਗੇ ਔਰ ਫਾਈਲਾਂ ਜਮ੍ਹਾਂ ਕਰਵਾਵਾਂਗੇ ਔਰ ਇਲੈਕਸ਼ਨ ਲੜਾਂਗੇ। ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਲੋਕਾਂ ਦੇ ਨਾਲ ਜਿਹੜੇ ਇੱਥੇ ਅੱਜ ਕਾਗਜ਼ ਭਰਨ ਆਏ ਸੀ, ਉਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਕਾਗਜ਼ ਭਰਨ ਜਾ ਰਹੇ ਸੀ ਤਾਂ ਉੱਥੋਂ ਇੱਕਦਮ ਜਿਹੜੇ ਡਲਿਆਂ ਦੀ ਬਰਸਾਤ ਹੋ ਗਈ, ਉਸ ਤੋਂ ਬਾਅਦ ਉੱਥੇ ਗੋਲੀਆਂ ਵੀ ਚਲਾਈਆਂ ਗਈਆਂ। ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ ਅਤੇ ਸਾਨੂੰ ਕਾਗਜ਼ ਭਰਨ ਤੋਂ ਰੋਕਿਆ ਗਿਆ। ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਕਿ ਜਿਹੜਾ ਸਿਵਲ ਹਸਪਤਾਲ ਜ਼ੀਰਾ ਦਾ ਜਿੱਥੇ ਇਕੱਠ ਦੇਖ ਰਹੇ ਹੋ, ਭਾਰੀ ਇਕੱਠ ਆਏ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਨੇ। ਆਮ ਆਦਮੀ ਪਾਰਟੀ ਦੇ ਵਰਕਰ ਇਸ ਲਈ ਨੇ ਕਿਉਂਕਿ ਆਮ ਆਦਮੀ ਪਾਰਟੀ ਜਿਹੜੇ ਸ਼ੁਰੂ ਤੋਂ ਵਰਕਰ ਸੀ ਉਹਨਾਂ ਨੂੰ ਵੀ ਕਾਗਜ਼ ਭਰਨ ਨਹੀਂ ਦਿੱਤੇ, ਜਿਹੜੇ ਪੈਸੇ ਵਾਲੇ ਲੋਕ ਸੀ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਆਪਣੇ ਵਿੱਚ ਸ਼ਾਮਿਲ ਕੀਤਾ ਅਤੇ ਉਹਨਾਂ ਨੂੰ ਉਹ ਸਰਪੰਚ ਬਣਾ ਰਹੇ ਨੇ। ਤਸਵੀਰਾਂ ਦਿਖਾਉਂਦੇ ਰਹਾਂਗੇ, ਦੇਖਦੇ ਲੋਕਸ ਟੀਵੀ। ਧੰਨਵਾਦ।